अस्सलामुअलैकुम, वेलकम टू अनदर वी लॉग। आज आपका भाई आपके साथ नए व्लॉग के साथ आ गया। तो आज कुछ इस तरह ही हम करेंगे कि रात को मेहमान आने वाले हैं, तो ज़रा ख़ास मेहमान ही हैं, तो उनके लिए खाना वगैरह लाएंगे, खाना बनाएंगे। तो बाज़ार से भी कुछ चीज़ें मैं सामान वगैरह लाना है, तो सामान वगैरह ला के उनको खाना वगैरह खिलाएंगे। तो ज़रा सियासी मेहमान है, तो फिर खाना वगैरह खिला के तो रुखसत कर देंगे उनको। अस्सलाम A few moments later. वालेकुम गाइस, हम यहाँ पे सब्ज़ी मंडी में आ चुके हैं। यहाँ पे कुछ सब्जी वगैरह लेंगे, घर ले जाएंगे। चाचू किधर गए यार? चाचू मेरा, चाचू पता नहीं कहाँ चले गए हैं। चाचू घूम गए हैं, चाचू आज सब्जी लेने गए हैं। सब्जी लेके फिर घर वालों को देंगे, बाकी बेकरी वगैरह का सामान और बाकी खाना वगैरह जब लेना है ना, वो तो रात को ही लेंगे बरकत होटल वालों से। फिलहाल चाचू को हम देख रहे हैं, चाचू पत्नी किधर गए हैं। गाइस हम सब मंडी में खड़े हुए हैं, यहाँ पे चाचू का इंतजार कर रहे हैं। चाचू यार मिल ही कौन रहा, आधा घंटा हो गया मैं तो इंतजार कर रहे हैं चाचू और इधर लाभ भी कौन रहा है। देखो दिया उसे सब मंडी इंतजार कर रहे हैं चाचू। कैमरन क्या हो गया, धुंधला क्यों है? अच्छा हाँ जी गाइस, वो कैमरा जरा धुंधला हो गया था। ठीक है तो अभी देखें, आपको दिखाते हैं सब्ज़ी मंडी का व्यू वगैरह। ये देखें, ये सब्ज़ी मंडी में हम खड़े हुए हैं। ये देखें इतने हम चाचू जी और द वेट हो रहे हैं, पता नहीं किस टाइम आने चाचू और चाचू। वन इटर्निटी लेटर। हाँ जी तो गाइस हमने सब्जी वगैरह ले लिया, सब्ज़ी मंडी से फारिग हो गए हैं। अभी इधर आकर कोई सी खाद वाले पैसे देने थे, तो चाचू जी ने कहा इधर राइट तो करें। ये हम जनाब जट्टों वाला होटल है, इसके सामने खड़े हुए हैं। चाचू ने कहा था मैं खड़ा करो, मैं दाम था हूँ। चाचू जान वो अंदर खड़े हुए हैं, वो चाचू हमारे इधर से नजर नहीं आ रहे, वो अंदर खड़े हुए हैं। पता नहीं उधर से अब क्या कोई चीज वगैरह लेनी है। इधर से मुझे लग रहा है दही ले रहे हैं। A few moments later. हेलो तो गाइस, चाचू उधर अपने दोस्त एंड बेली को बह गए हैं वहां पे गप्पे लगाने के लिए, और हमें कहा है कि आप घर चले जाओ सब्जी वगैरह लेकर और दही वगैरह लेकर, ताकि घर वाले खाना भी बना सके। और कहा है कि फिर अगर दिल हुआ तो लेने आ जाना। इतना ना भी हम यहाँ से दही वगैरह लेते हैं, दही लेकर फिर हम घर जाएंगे। ये हम पहुंच चुके हैं शॉप पर, यहाँ से दही लेंगे। आधा किलो दही कर दे, नब्बे कर दे, सौ की कर दे। थोड़ी जल्दी कर दे, चले जी गाइस सही हमने ले लिया। ये देखें तो अभी आगे से चलते हैं, वहाँ से चिकन वगैरह लेंगे, चिकन लेकर फिर घर जाते हैं। सब्जी वगैरह हमने पहले की ले लिया, चलो जी अब चलते हैं चिकन वगैरह लेते हैं। ये स्टार्ट हो गया मोटरसाइकिल, अभी हम चलते हैं चिकन वगैरह लेते हैं वहाँ से। वीडियो भी बनानी है और मोटरसाइकिल भी चलाना है। झटका लग गया था हमें, क्लच दबाया नहीं, वैसे गेयर लगा लिया, एक हाथ से वीडियो बना रखा। अभी आपको दिखाते हैं हम चिकन वगैरह लेने जा रहे हैं। सर्दी बहुत है यार, आज सुबह से सूरज निकला ही नहीं है। ये देखें हम जा रहे हैं चिकन वगैरह लेने। हम चिकन वाले के पास आ चुके हैं, आपको दिखाते हैं यहाँ से चिकन लेना। जी भाई क्या हाल है?
ਚਿਕਨ ਕਰ ਦਿਓ, ਕਿਲੋ ਕਰ ਦਿਓ, ਸੋਹਣਾ ਬਣਾਓ। ਸੋਹਣਾ ਸੋਹਣਾ ਕਰਿਆ ਭਾਈ, ਰੇਟ ਕਿਆ ਚੱਲ ਰਿਹਾ ਅੱਜ ਕੱਲ੍ਹ? 620 ਰੁਪਏ, ਚੰਗਾ ਰੇਟ ਚੜਿਆ ਹੋਇਆ। ਭਾਈ ਜੀ ਸਾਡਾ ਸੋਹਣਾ ਸੋਹਣਾ ਗੋਸ਼ ਬਣਾ ਰਹੇ। ਬਾਕੀ ਗਾਇਜ਼ ਹੋਰ ਸੁਣਾਓ, ਕੀ ਹਾਲ ਹੈ? ਕੋਈ ਸਰਦੀ ਵਗੈਰਾ ਤੁਹਾਡੇ ਕੋਲ ਵੀ ਆਈ ਹੈ? ਸਾਡੇ ਕੋਲ ਭਾਈ ਸਾਡਾ ਗੋਸ਼ ਕਰ ਰਹੇ ਨੇ, ਅਸੀਂ ਆਨੰਦ ਦੇ ਇੰਤਜ਼ਾਰ ਕਰ ਰਹੇ ਹਾਂ। ਦੇਖੋ ਭਾਈ ਬੜੇ ਪੈਸੇ ਅੱਜ ਕੱਲ੍ਹ। ਭਾਈ ਚਿਕਨ ਹੈ ਸਾਡਾ ਗੋਸ਼ ਤੁਹਾਨੂੰ ਦੱਸਿਆ ਨਹੀਂ ਕਰ ਸਕਦਾ, ਤਾਂ ਹੀ ਅਸੀਂ ਕਰ ਜਾ ਸਕਦੇ। ਭਾਈ ਬਿਸਮਿਲਲਾ ਭੱਟ, ਜਲਦੀ ਕਰ, ਪੈਸੇ ਚਾਚੂ ਦੇ ਜਾਣ। A few moments later. ਲਓ ਜੀ ਭਾਈ, ਅਸੀਂ ਸਾਰਾ ਕੁਝ ਸਮਾਨ ਲੈ ਲਿਆ ਤੇ ਬਾਕੀ ਮੈਂ ਹੁਣ ਆਖਿਆ ਕਿ ਮੈਂ ਆਪਣੇ ਸਾਰਾ ਦੋਸਤਾਂ ਵਗੈਰਾ ਨੂੰ ਵੇਖ ਲਵਾਂ ਕਿ ਕੀ ਕਰਨ, ਖੇਲ ਰਹੇ ਨੇ ਕੋਈ, ਖੇਲ ਰਹੇ ਅਸੀਂ ਹੁਣ ਇੱਥੇ ਘਰ ਪੱਕ ਕੇ ਆ ਗਏ ਹਾਂ। ਮੈਂ ਆਖਿਆ ਕਿ ਇੱਕ ਚੱਕਰ ਲਗਾ ਲੂੰ ਵੀ ਵਾਂਸ ਦੇਖਤੇ ਆ ਕਿ ਉਹ ਖੇਲ ਰਹੇ ਹੈ ਜਾਂ ਕਿਆ ਕਰ ਰਹੀ ਹੈ ਸਰਦੀ ਕੀ ਵਜ੍ਹਾ ਸੇ। ਵੈਸੇ ਘਰ ਵਾਲੇ ਉਹਨੂੰ ਨਿਕਲਣੇ ਤਾਂ ਨਹੀਂ ਦੇਤੇ, ਲੇਕਿਨ ਫਿਰ ਵੀ ਮੈਂ ਕਿਹਾ ਵਾਂਸ ਚੱਕਰ ਲਗਾ ਲੈਂਦੇ ਹਾਂ, ਅਗਰ ਹੋਏ ਤਾਂ ਮਿਲ ਲੈਂਗੇ। ਦੇਖਤੇ ਆ ਕਿ ਕਿਆ ਕਰ ਰਹੇ ਹੈ, ਗਲੀ ਕੇ ਸਾਹਮਣੇ ਤਾਂ ਆ ਚੁੱਕੇ ਹੈ ਵੀ ਦੇਖਤੇ ਆ ਕਿ ਵਹਾਂ ਪਿਆ ਵੀ ਜਾਂ ਨਹੀਂ। ਲੋ ਜੀ ਗਾਇਜ਼, ਵੋ ਤਾਂ ਖੇਲ ਰਹੇ ਹੈ। ਚਲੇ ਜੀ ਉਨਸੇ ਮਿਲਤੇ ਹੈ, ਜ਼ਰਾ ਮਿਲ ਕਰ ਫਿਰ ਮੈਂ ਦੁਬਾਰਾ ਉਸ ਪਾਡਲੀ ਸਟਾਰਟ ਕਰੂੰਗਾ ਵੀ ਉਨਸੇ ਮਿਲਨੇ ਜਾ ਰਹਾ ਹੂੰ। ਮਿਲ ਕਰ ਫਿਰ ਮੈਂ ਦੁਬਾਰਾ ਵੀਡੀਓ ਸ਼ੂਟ ਕਰਤਾ ਹੂੰ ਜੀ। ਤੋ ਗਾਇਜ਼, ਇੱਕ ਵਾਰ ਘਰ ਜਾ ਕੇ ਦੂਸਰੀ ਵਾਰ ਫਿਰ ਘਰ ਵਾਲੇ ਨੇ ਬਗਾ ਰੱਖਿਆ ਕਿ ਜਾਓ ਚਾਵਲ ਖਤਮ ਹੋ ਗਏ, ਚਾਵਲ ਲੈ ਕੇ ਆਓ। ਅਭੀ ਹਮ ਚਾਚੂ ਮੈਂ ਫਿਰ ਆ ਗਏ ਚਾਵਲ ਲੈਣੇ। ਭਾਈ ਬੜੀ ਠੰਡ ਹੈ, ਅਬ ਕਿਆ ਕਰੇ, ਘਰ ਵਾਲੇ ਵੀ ਕਹਿੰਦੇ ਆ ਕਿ ਜਾਓ ਆਪ ਚਾਵਲ ਲਿਓ, ਬਾਰ ਬਾਰ ਘਰ ਵਾਲੋਂ ਨੂੰ ਪਕਾ ਰੱਖਾ ਹੋਇਆ, ਘਰ ਵਾਲ ਨੂੰ ਵੀ ਯੂ ਫੋਨ ਸਮਝ ਰੱਖਿਆ, ਜੋ ਕੰਮ ਵੀ ਹੈ ਕਹਿੰਦੇ ਆ ਤੁਮ ਹੀ ਤੋ। ਉਹੀ ਬਾਤ ਹੈ, ਘਰ ਵਾਲੇ ਜਬ ਵੀ ਹਮ ਘਰ ਰੱਖ ਜਾਤੇ ਹੈ ਫਿਰ ਦੁਬਾਰਾ ਪਕਾ ਦਿੱਤੇ ਹੈ, ਜਾਓ ਦੂਸਰੀ ਚੀਜ਼ ਲਿਆਓ, ਤੀਸਰੀ ਚੀਜ਼ ਲਿਆਓ। ਤੋ ਅਭੀ ਹਮ ਚਾਵਲ ਲੈਣੇ ਆਏ ਹੈ, ਚਾਚੂ ਅੰਦਰ ਗਏ ਹੈ ਸ਼ੋਪ ਪੇ ਚਾਵਲ ਲੈ ਰਹੇ, ਚਾਵਲ ਲੈ ਕੇ ਹਮ ਫਿਰ ਵਾਪਸ ਕਰ ਜਾਏਂਗੇ। ਸਲਾਮ ਵਾਲੇਕੁਮ ਜੀ, ਅਭੀ ਹਮ ਜਾ ਰਹੇ ਹੈ ਖਾਣਾ ਲੈਣੇ, ਯੇ ਸਾਥ ਪੀਛੇ ਗਦਨ ਬੈਠਾ ਹੈ, ਤੋ ਅਭੀ ਹਮ ਖਾਣਾ ਲੈਣੇ ਜਾ ਰਹੇ ਹੈ, ਫਿਰ ਖਾਣਾ ਲੈ ਕਰ ਫਿਰ ਘਰ ਜਾਤੇ ਹੈ, ਉਨਕੋ ਜ਼ਰਾ ਖਾਣਾ ਵਗੈਰਾ ਖਿਲਾਤੇ ਹੈ, ਯੇ ਦੇਖੇ ਜੀ। ਅਭੀ ਹਮ ਪਹੁੰਚਨੇ ਵਾਲੇ ਹੈ, ਜ਼ਰਾ ਥੋੜ੍ਹਾ ਸਾ ਸਫ਼ਰ ਰਹਿ ਗਿਆ ਹਮਾਰਾ, ਤੋ ਅਭੀ ਹਮ ਹੋਟਲ ਪਰ ਪਹੁੰਚਨੇ ਵਾਲੇ ਹੈ, ਫਿਰ ਖਾਣਾ ਲੈ ਕਰ ਉਸਕੋ ਬਾਅਦ ਘਰ ਜਾਏਂਗੇ, ਮਹਿਮਾਨੋ ਕੋ ਖਿਲਾਏਂਗੇ। ਜੀ ਤੋ ਹਮ ਹੋਟਲ ਪਰ ਪਹੁੰਚ ਚੁੱਕੇ ਹੈ, ਤੋ ਅਭੀ ਯਹਾਂ ਪਰ ਖਾਣਾ ਵਗੈਰਾ ਬਣਵਾ ਰਹੇ ਹੈ, ਮਟਨ ਕਾ ਆਰਡਰ ਦੀ ਹੈ ਔਰ ਸਾਥ ਮਛਲੀ ਵਗੈਰਾ ਬਣਵਾ ਰਹੇ ਹੈ ਔਰ ਰੋਟੀਆਂ ਵੀ ਕਹਿ ਦੀ ਹੈ। ਤੋ ਅਭੀ ਹਮਾਰਾ ਆਰਡਰ ਵਗੈਰਾ ਲੱਗ ਰਿਹਾ, ਤੋ ਜਬ ਲਗਤਾ ਗਿਆ ਫਿਰ ਹਮ ਫੌਰਨ ਬਿੱਲ ਵਗੈਰਾ ਪੇ ਕਰੇਂਗੇ ਔਰ ਉਸਕੇ ਬਾਅਦ ਚਲੇ ਜਾਏਂਗੇ। ਤੋ ਅਭੀ ਹਮਾਰਾ ਆਰਡਰ ਹੀ ਲਗਾ ਹੁਆ, ਇਧਰ ਯੇ ਮਛਲੀਆਂ ਲਗੀ ਹੋਈ ਹੈ, ਬਾਕੀ ਵੇਟ ਕਰ ਰਹੇ ਹੈ। ਅਭੀ ਇਧਰ ਹਮਾਰੀ ਯਹਾਂ ਪਰ ਰੋਟੀਆਂ ਲੱਗ ਰਹੀਆਂ, ਯੇ ਸਾਹਮਣੇ ਹਮਾਰੀ ਰੋਟੀਆਂ ਹੀ ਲੱਗ ਰਹੀ ਹੈ, ਤੋ ਅਭੀ ਹਮ ਯਹੀਂ ਬੈਠ ਕਰ ਇੰਤਜ਼ਾਰ ਕਰ ਰਹੇ ਹੈ। ਤੋ ਗਾਇਜ਼ ਯੇ ਹੈ ਜੀ ਹਮਾਰਾ ਪਿਆਰਾ ਬਲਵਾਲ, ਜਹਾਂ ਬਹੁਤ ਸੇ ਬਹਾਦੁਰ ਲੋਕ ਵਗੈਰਾ ਵੀ ਪਾਏ ਜਾਤੇ ਹੈ, ਤੋ ਇਸੇ ਹਮ ਰੋਸ਼ਨੀਓ ਕਾ ਸ਼ਹਿਰ ਵੀ ਕਹਿਤੇ ਹੈ। ਤੋ ਹਮਾਰਾ ਪਿਆਰਾ ਸਾ ਬਲਵਾਲ ਹੈ, ਤਕਰੀਬਨ ਸਾਰੀ ਰਾਤ ਹੀ ਬਾਜ਼ਾਰ ਵਗੈਰਾ ਖੁੱਲ੍ਹੇ ਰਹਿਤੇ ਹੈ, ਜਿਸ ਵਕਤ ਵੀ ਕੋਈ ਚੀਜ਼ ਵਗੈਰਾ ਚਾਹੀਏ ਹੋਤੀ ਹੈ ਤੋ ਹਮ ਬਾਜ਼ਾਰ ਵਗੈਰਾ ਆ ਜਾਤੇ ਹੈ। ਤੋ ਗਾਇਜ਼ ਯੇ ਹੈ ਜੀ ਹਮਾਰੇ ਪਿਆਰੇ ਮਹਿਮਾਨ ਡਾਕਟਰ ਮੁਖਤਾਰ ਅਹਿਮਦ ਭਰਤ ਸਾਹਿਬ ਔਰ ਬਾਕੀ ਇਨਕੇ ਸਾਥ ਯੇ ਮਹਿਮਾਨ ਵਗੈਰਾ ਵੀ ਆਏ ਹੈ, ਅਭੀ ਗੱਪੇ ਸ਼ੱਪੇ ਲਗਾ ਰਹੇ ਹੈ ਚਾਚੂ ਕੇ ਸਾਥ। ਬਾਕੀ ਹਮਾਰੇ ਮਹਿਮਾਨ ਆ ਚੁੱਕੇ ਹੈ, ਅਭੀ ਯਹਾਂ ਪਰ ਜੀ ਅਬ ਹਮਾਰੇ ਮਹਿਮਾਨ ਜਾ ਰਹੇ ਹੈ, ਤੋ ਉਨਕਾ ਬਹੁਤ ਇਸਤਕਬਾਲ ਹਮਨੇ ਕੀਆ ਹੈ, ਖਾਣਾ ਵਗੈਰਾ ਖਿਲਾਇਆ ਹੈ, ਤੋ ਬਹੁਤ ਖੁਸ਼ ਥੇ, ਤੋ ਅੱਲਾ ਕਾ ਸ਼ੁਕਰ ਹੈ ਕਿ ਮੁਲਾਕਾਤ ਹੋ ਗਈ ਹੈ ਇਨਸੇ ਵੀ। ਤੋ ਅਭੀ ਯੇ ਜਾ ਰਹੇ ਹੈ, ਗਾਇਜ਼ ਮਹਿਮਾਨ ਹਮਾਰੇ ਜਾ ਰਹੇ ਹੈ ਅਭੀ, ਤੋ ਅਭੀ ਹਮ ਵੀਡੀਓ ਕਾ ਯਹਾਂ ਪੇ ਐਂਡ ਕਰੇਂਗੇ ਥੋੜ੍ਹੀ ਦੇਰ ਬਾਅਦ। ਹੈਲੋ ਗਾਇਜ਼, ਯੇ ਜੀ ਹਮਾਰਾ ਇੱਕ ਛੋਟਾ ਸਾ ਵੀਲੌਗ ਥਾ, ਤੋ ਇਸੀ ਕੇ ਸਾਥ ਫਿਰ ਵੀਡੀਓ ਕਾ ਐਂਡ ਕਰਤੇ ਹੈ।
हमेशा हंसते रहिए, मुस्कुराते रहिए और हमारे साथ रहिए। दुआओं में अपने भाई को याद रखिए। तो ओके गाइस, अल्लाह हाफिज़।